Hello everyone, welcome back to Suksham ma'am ki classes. Hope you all are doing great and preparing well for your term 1 examination. ਅੱਜ ਅਸੀਂ ਕਰਾਂਗੇ ਤੁਹਾਡੇ next chapter in the flood ਦੇ important MCQs plus ਤੁਹਾਨੂੰ ਮੈਂ short ਵਿੱਚ ਉਹ story explain ਵੀ ਕਰਾਂਗੀ। ਇਹ ਤੋਂ ਪਹਿਲੇ ਮੈਂ ਤੁਹਾਡੇ ਦੋ chapter which were grooming of a boy and wishes come true ਦੇ ਸਾਰੇ important MCQs upload ਕਰ ਚੁੱਕੀ ਹਾਂ। ਜੇ ਤੁਸੀਂ ਵੇਖ ਲਏ ਨੇ ਵੈਲ ਐਂਡ ਗੁੱਡ, ਜੇ ਨਹੀਂ ਵੀ ਵੇਖੇ ਡੋਂਟ ਵਰੀ, ਤੁਹਾਨੂੰ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਣਗੇ, ਵਾਚ them too. So let's start. ਹੁਣ ਸਟੋਰੀ ਹੈ ਇਨ ਦ ਫਲੱਡ. It is a touching story of a dog who guards his master's house till the end of his life. ਹੁਣ ਬੱਚੋ ਜੋ ਸਟੋਰੀ ਹੈ in the flood, ਇਹ ਇੱਕ ਡੌਗ ਦੇ ਬਾਰੇ ਹੈ ਜੋ ਆਪਣੀ ਜ਼ਿੰਦਗੀ ਦੇ ਅੰਤ ਤੱਕ ਆਪਣੇ ਮਾਸਟਰ, ਆਪਣੇ ਮਾਲਿਕ ਦੇ ਘਰ ਦੀ ਰੱਖਿਆ ਕਰਦਾ ਹੈ, ਉਹਨੂੰ ਗਾਰਡ ਕਰਦਾ ਹੈ। But his master didn't care about him when there is flood. But ਉਹਦਾ ਜੋ ਮਾਸਟਰ ਹੁੰਦਾ ਹੈ, ਉਹਦਾ ਜੋ ਓਨਰ ਹੁੰਦਾ ਹੈ, ਉਹਨੇ ਉਸ ਡੌਗ ਦੀ ਬਿਲਕੁਲ ਵੀ ਕੇਅਰ ਨਹੀਂ ਕੀਤੀ, ਬਿਲਕੁਲ ਵੀ ਪਰਵਾਹ ਨਹੀਂ ਕੀਤੀ ਜਦੋਂ ਉਹਨਾਂ ਦੇ ਵਿਲੇਜ ਦੇ ਵਿੱਚ ਫਲੱਡ ਆ ਜਾਂਦਾ ਹੈ। He lives with his wife and children and has no thought of the poor dog. ਉਹ ਆਪਣੀ ਵਾਈਫ ਨੂੰ, ਬੱਚਿਆਂ ਨੂੰ ਬਚਾ ਕੇ ਉੱਥੋਂ ਨਿਕਲ ਜਾਂਦਾ ਹੈ, ਬਟ ਆਪਣੇ ਵਿਚਾਰੇ ਡੌਗ ਦਾ ਉਹਨੂੰ ਕੋਈ ਧਿਆਨ ਨਹੀਂ ਆਉਂਦਾ ਹੈ। The dog keeps waiting for 2 nights. ਜੋ ਡੌਗ ਹੈ ਵਿਚਾਰਾ, ਜੋ ਫਲੱਡ ਦੇ ਵਿੱਚ ਫਸਿਆ ਹੋਇਆ ਹੈ, ਉਹ 2 ਰਾਤਾਂ ਤੱਕ ਆਪਣੇ ਮਾਲਿਕ ਦਾ ਇੰਤਜ਼ਾਰ ਕਰਦਾ ਹੈ, but nobody comes to his rescue. ਮਾਲਿਕ ਛੱਡੋ, ਕੋਈ ਵੀ ਉਹਨੂੰ ਬਚਾਉਣ ਲਈ ਨਹੀਂ ਆਉਂਦਾ ਹੈ। 2 thieves come there in a boat. ਫਿਰ ਕੀ ਹੁੰਦਾ ਹੈ, 2 ਚੋਰ ਆਉਂਦੇ ਨੇ ਬੋਟ ਦੇ ਵਿੱਚ ਉਹਦੇ ਮਾਲਿਕ ਦੇ ਘਰ ਦੇ ਵੱਲ। The dog barks at them and tries to frighten them away. ਹੁਣ ਡੌਗ being a faithful animal, ਉਹ ਆਪਣੇ ਮਾਸਟਰ ਨੂੰ ਪਿਆਰ ਕਰਦਾ ਸੀ, ਉਹ ਆਪਣੇ ਮਾਸਟਰ ਦੇ ਘਰ ਨੂੰ ਗਾਰਡ ਕਰ ਰਿਹਾ ਸੀ। ਉਹਨੇ ਉਹਨਾਂ ਤੇ ਜ਼ੋਰ-ਜ਼ੋਰ ਦੀ ਭੌਂਕਿਆ ਤੇ ਕੋਸ਼ਿਸ਼ ਕੀਤੀ ਕਿ ਉਹ ਡਰ ਕੇ ਭੱਜ ਜਾਣ, ਉਹਦੇ ਮਾਲਿਕ ਦੇ ਘਰ 'ਚ ਉਹ ਐਂਟਰ ਨਾ ਕਰਨ, ਚੋਰੀ ਨਾ ਕਰਨ। He even bites one of the thieves. ਉਹਨੇ ਇੱਥੋਂ ਤੱਕ ਕਿ ਇੱਕ ਥੀਫ ਦੇ ਲੱਤ ਤੇ ਵੀ ਕੱਟਤਾ ਸੀਗਾ, ਬਹੁਤ ਜ਼ੋਰ ਤੋਂ ਉਹਨੇ ਬਾਈਟ ਕੀਤਾ ਸੀ। The other thief hits his belly with a pole. ਹੁਣ ਦੂਜਾ ਜੋ ਸਾਥੀ ਥੀਫ ਸੀਗਾ, ਚੋਰ ਸੀਗਾ, ਉਹਨੇ ਕੀ ਕੀਤਾ, ਉਹਨੇ ਇੱਕ ਪੋਲ ਚੁੱਕਿਆ ਤੇ ਜ਼ੋਰ ਦੀ ਉਸ ਕੁੱਤੇ ਦੇ ਪੇਟ ਤੇ ਵਾਰ ਕਰਤਾ। The poor animal cries in pain. ਹੁਣ ਉਸ ਵਾਰ ਦੇ ਕਾਰਨ ਉਹ ਵਿਚਾਰਾ ਜੋ ਕੁੱਤਾ ਹੈ, ਐਨੀਮਲ ਹੈ, ਜਾਨਵਰ ਹੈ, ਉਹ ਪੇਨ ਨਾਲ ਰੋ ਪੈਂਦਾ ਹੈ। At night he is caught by a crocodile and pulled into the water. ਔਰ ਰਾਤੀ ਕੀ ਹੁੰਦਾ ਹੈ, ਉਸ ਵਿਚਾਰੇ ਕੁੱਤੇ ਨੂੰ ਇੱਕ crocodile, ਜੋ ਮਗਰਮੱਛ ਹੁੰਦਾ ਹੈ, ਉਹਨੂੰ ਫੜ ਲੈਂਦਾ ਹੈ ਤੇ ਉਹਨੂੰ ਖਿੱਚ ਕੇ ਪਾਣੀ ਵਿੱਚ ਲੈ ਜਾਂਦਾ ਹੈ। The flood water begins to recede after a few days. ਕੁਝ ਦਿਨਾਂ ਬਾਅਦ ਕੀ ਹੁੰਦਾ ਹੈ, ਜੋ ਫਲੱਡ ਦਾ ਪਾਣੀ ਹੁੰਦਾ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ ਹੈ। The dog is all rotten. ਹੁਣ ਜੋ ਡੌਗ ਦੀ ਬੋਡੀ ਹੁੰਦੀ ਹੈ, ਅੱਧੀ ਖਾਈ ਬੋਡੀ ਜੋ ਹੁੰਦੀ ਹੈ, ਉਹ ਪੂਰੀ ਸੜ ਚੁੱਕੀ ਹੁੰਦੀ ਹੈ। One of his ear has been bitten off. ਉਹਦਾ ਇੱਕ ਕੰਨ ਜੋ ਸੀਗਾ ਉਹ ਕੀ ਕੀਤਾ ਗਿਆ ਸੀ, crocodile ਦੇ ਦੁਆਰਾ ਖਾਧਾ ਗਿਆ ਸੀਗਾ, ਠੀਕ ਹੈ। The master turns the dog over his toe. ਤੋਂ ਹੁਣ ਜੋ ਮਾਸਟਰ ਆਂਦਾ ਹੈ, ਵਾਪਸ ਆਂਦਾ ਹੈ ਜਦੋਂ, ਤੋਂ ਪੈਰ ਨਾਲ ਕੁੱਤੇ ਦੀ ਬੋਡੀ ਨੂੰ ਟਰਨ ਕਰਕੇ ਵੇਖਦਾ ਹੈ ਤੇ he is not certain whether he is his dog. ਤੇ ਉਹਨੂੰ ਇੰਨਾ ਵੀ ਵਿਸ਼ਵਾਸ ਨਹੀਂ ਹੁੰਦਾ ਜਾਂ ਉਹਨੂੰ ਪਤਾ ਨਹੀਂ ਚੱਲਦਾ ਕਿ ਉਹਦਾ ਕੁੱਤਾ ਹੈ ਵੀ ਹੈ ਕਿ ਨਹੀਂ ਹੈ। So it was really a bad ending ਕਿ ਐਂਡ ਵਿੱਚ ਡੌਗ ਮਰ ਜਾਂਦਾ ਹੈ ਤੇ ਮਾਲਿਕ ਨੂੰ ਬਿਲਕੁਲ ਵੀ ਰਿਅਲਾਈਜ਼ ਨਹੀਂ ਹੁੰਦਾ ਕਿ ਉਹਦਾ ਕੁੱਤਾ ਹੈ ਵੀ ਹੈ ਕਿ ਨਹੀਂ, whereas that dog was so loyal to his master that he was guarding his house till his last breath. Now let's solve some multiple choice question. Question number 1, where did the villagers go for safety? ਹੁਣ ਤੁਹਾਨੂੰ ਪਤਾ ਹੈ ਵਿਲੇਜ ਵਿੱਚ ਬਾੜ ਆ ਚੁੱਕੀ ਹੈ, ਫਲੱਡ ਆ ਚੁੱਕਿਆ ਹੈ। ਹੁਣ ਉੱਥੋਂ ਦੇ ਵਾਸੀ ਆਪਣੀ ਸੇਫਟੀ ਲਈ ਕਿੱਥੇ ਗਏ ਸਨ? ਆਨਸਰ ਤੁਹਾਨੂੰ ਪਤਾ ਹੈ, they went to the village temple, option D. ਵਿਲੇਜ ਵਿੱਚ ਇੱਕ ਟੈਂਪਲ ਸੀ ਜੋ ਹਾਈਐਸਟ ਪੁਆਇੰਟ ਸੀ ਉਸ ਵਿਲੇਜ ਦਾ, ਉਹ ਉੱਥੇ ਚਲੇ ਗਏ ਸਨ। There were a few dash trees in the plot. ਹੁਣ ਕਿਹਦੇ ਪਲਾਟ ਦੀ ਗੱਲ ਹੋ ਰਹੀ ਹੈ? ਚੇਨਾ ਪਰਾਇਆ ਦੀ ਪਲਾਟ ਦੀ ਗੱਲ ਹੋ ਰਹੀ ਹੈ ਤੇ ਪੁੱਛਿਆ ਜਾ ਰਿਹਾ ਹੈ ਕਿ ਉਹਦੇ ਪਲਾਟ ਦੇ ਵਿੱਚ ਕੁਝ ਕਿਹੜੇ ਟਰੀਜ਼ ਸਨ, which fruit, ਕਿਹੜੇ ਫਰੂਟ ਦੇ ਟਰੀ ਸੀ ਉੱਥੇ? ਆਪਸ਼ਨ ਸੀ ਬਨਾਨਾ। Chena lived with his wife and dash children. ਹੁਣ ਚੈਨਾ ਆਪਣੀ ਬੀਵੀ ਤੇ ਕਿੰਨੇ ਬੱਚਿਆਂ ਨਾਲ ਰਹਿੰਦਾ ਸੀ? ਕਿੰਨੇ ਬੱਚੇ ਸਨ ਚੀਨਾ ਦੇ? ਆਪਸ਼ਨ ਬੀ 4. How many children were huddled up in one room of the temple? ਮੰਦਿਰ ਦੇ ਇੱਕ ਰੂਮ ਵਿੱਚ ਕਿੰਨੇ ਬੱਚੇ ਹਡਲ ਅਪ ਹੋ ਰੱਖੇ ਸੀ, ਫਸੇ ਹੋਏ ਸਨ ਜਾਂ ਰਹਿੰਦੇ ਪਏ ਸਨ? ਆਪਸ਼ਨ A 66. What was the highest point in the village? ਤੁਹਾਨੂੰ ਮੈਂ ਦੱਸਿਆ ਹੁਣੇ ਹਾਈਐਸਟ ਪੁਆਇੰਟ ਕਿਹੜਾ ਸੀ? ਟੈਂਪਲ ਹੀ ਸੀ, ਇਸ ਲਈ ਸਾਰੇ ਲੋਕੀ ਉੱਥੇ ਆਪਣੀ ਸੇਫਟੀ ਲਈ ਚਲੇ ਗਏ ਸਨ।
ਚੇਨਾ ਪਰਾਇਆ had made a dash platform in his courtyard. ਹੁਣ ਜੋ ਤੁਹਾਡਾ ਚੇਨਾ ਪਰਾਇਆ ਹੈ ਉਹਨੇ ਆਪਣੇ ਕਾਟੇਜ ਵਿੱਚ ਕਿਹੜਾ ਪਲੇਟਫਾਰਮ ਬਣਾਇਆ ਸੀ, ਕਿਸ ਤਰ੍ਹਾਂ ਦਾ, ਰੇਜ਼ਡ, ਸਮਾਲ, ਹਾਈ ਕਿ ਨੋ, ਕੋਈ ਨਹੀਂ ਬਣਾਇਆ ਸੀ। ਇਟਸ ਆਪਸ਼ਨ ਏ ਰੇਜ਼ਡ, ਥੋੜਾ ਜਿਹਾ ਉੱਪਰ ਨੂੰ ਰੇਜ਼ ਕੀਤਾ ਹੋਇਆ ਜਿਹਦੇ ਉੱਪਰ ਚੜ ਕੇ ਉਹ ਬਾਹਰ ਵੇਖ ਸਕਦਾ ਸੀ। ਵੇਅਰ ਡਿਡ ਦ ਵਿਲੇਜਰਸ ਟੇਕ ਸ਼ੈਲਟਰ, ਅਗੇਨ ਘੁੰਮ ਕੇ ਪੁੱਛਿਆ ਗਿਆ ਕਿ ਵਿਲੇਜਰਸ ਨੇ ਸ਼ੈਲਟਰ ਕਿੱਥੇ ਲਿੱਤਾ ਸੀ। ਆਪਸ਼ਨ ਬੀ ਟੈਂਪਲ। ਵਾਈ ਡਿਡ ਚੇਨਾ ਪਰਾਇਆ ਨੋਟ ਵਾਂਟ ਟੂ ਲੀਵ ਦੀ ਹਾਊਸ, ਹੁਣ ਚੇਨਾ ਪਰਾਇਆ ਆਪਣਾ ਘਰ ਕਿਉਂ ਨਹੀਂ ਛੱਡਣਾ ਚਾਹੁੰਦਾ ਸੀ। ਤੁਹਾਨੂੰ ਪਤਾ ਕਿਉਂ ਨਹੀਂ ਛੱਡਣਾ ਚਾਹੁੰਦਾ ਸੀ, ਕਿਉਂਕਿ ਉਹਦੇ ਪਲਾਟ ਦੇ ਵਿੱਚ ਕੀ ਸੀ, ਬੈਨੀਅਨ ਟਰੀ ਸੀ ਤੇ ਹੇਸਟੈਕ ਸੀ। ਉਹ ਨਹੀਂ ਚਾਹੁੰਦਾ ਸੀ ਕਿ ਚੋਰ ਆ ਕੇ ਉਹ ਸਭ ਕੁਝ ਚੋਰੀ ਕਰ ਲੈਣ। ਸੋ ਇਹਨੂੰ ਇੰਗਲਿਸ਼ 'ਚ ਕਿਵੇਂ ਲਿਖਾਂਗੇ, he didn't want to leave banana trees and haystack in mercy of the thieves. Option B. Who went to ਚੇਨਾ ਪਰਾਇਆ, who went with ਚੇਨਾ ਪਰਾਇਆ, ਸੌਰੀ, ਕਿ ਚੇਨਾ ਪਰਾਇਆ ਦੇ ਨਾਲ ਕੌਣ ਕੌਣ ਗਿਆ ਸੀ ਜਦੋਂ ਬੋਟ ਆਈ ਸੀ। ਚੇਨਾ ਪਰਾਇਆ ਕਿਹਨੂੰ ਲੈ ਕੇ ਆਪਣੀ ਸੇਫਟੀ ਲਈ ਉੱਥੋਂ ਚਲਾ ਗਿਆ ਸੀ। Option ਹੈ his wife, 4 kids and dog, his wife, dog and cat, his wife, 4 kids and cat, no one, ਕਿਉਂ ਕੱਲਾ ਗਿਆ। ਹੁਣ ਤੁਹਾਨੂੰ ਪਤਾ ਹੈ ਕਿ ਡੌਗ ਪਿੱਛੇ ਰਹਿ ਗਿਆ ਸੀ, ਸੋ ਜਿਸ ਆਪਸ਼ਨ 'ਚ ਡੌਗ ਹੈ ਉਹ ਤੇ ਹੋਏਗਾ ਹੀ ਨਹੀਂ। ਸੋ ਆਪਸ਼ਨ 4 his wife, 4 kids and a cat. Why did the dog cry continuously, ਹੁਣ ਜੋ ਕੁੱਤਾ ਸੀਗਾ ਉਹ ਲਗਾਤਾਰ ਕਿਉਂ ਰੋਂਦਾ ਪਿਆ ਸੀ। ਆਪਸ਼ਨ ਏ he thought that he would be heard and rescued, ਕਿ ਉਹ ਸੋਚ ਰਿਹਾ ਸੀ ਕਿ ਮੈਨੂੰ ਕੋਈ ਸੁਣ ਲੇਗਾ ਤੇ ਮੈਨੂੰ ਬਚਾ ਲਿਆ ਜਾਏਗਾ। ਆਪਸ਼ਨ ਬੀ he was hungry and alone, ਉਹ ਇਸ ਲਈ ਕੰਟੀਨਿਊਸਲੀ ਰੋ ਰਿਹਾ ਸੀ ਕਿਉਂਕਿ ਉਹ ਭੁੱਖਾ ਸੀ ਤੇ ਉਹ ਇਕੱਲਾ ਸੀ। ਆਪਸ਼ਨ ਸੀ both A and B, ਆਪਸ਼ਨ D none of these. ਆਪਸ਼ਨ ਸੀ is your answer, both A and B। ਪਹਿਲਾ ਕਿ ਉਹ ਹੰਗਰੀ ਸੀ ਤੇ ਉਹ ਇਕੱਲਾ ਸੀ। ਸੈਕਿੰਡ he thought ਕਿ ਜੇ ਉਹਨੂੰ ਕੋਈ ਸੁਣ ਲਏਗਾ ਤਾਂ ਉਹਨੂੰ ਕੋਈ ਬਚਾਉਣ ਲਈ ਆ ਜਾਏਗਾ, because dog have brain. How long was the dog alone in the hut? Sorry. ਹੁਣ ਜੋ ਡੌਗ ਹੈ ਉਹ ਹਟ ਦੇ ਵਿੱਚ ਕਿੰਨੇ ਟਾਈਮ ਲਈ ਇਕੱਲਾ ਸੀ। ਆਪਸ਼ਨ C 2 days and 2 nights. Did anyone help the dog, ਕਿ ਕਿਸੇ ਨੇ ਵੀ ਉਸ ਕੁੱਤੇ ਦੀ ਹੈਲਪ ਕੀਤੀ ਸੀ। ਆਪਸ਼ਨ B no, no one helped him, he was all alone. Why did the 2 men come to the hut, ਹੁਣ ਜੋ ਦੋ ਬੰਦੇ ਆਏ ਸੀ ਉਹ ਚੇਨਾ ਪਰਾਇਆ ਦੀ ਹਟ ਵੱਲ ਕਿਉਂ ਆਏ ਸਨ। For stealing, ਚੋਰੀ ਕਰਨ ਲਈ। ਆਪਸ਼ਨ A. Why did the 2 men hit the dog, ਹੁਣ ਜੋ ਦੋ ਥੀਫ ਸੀ ਜਾਂ ਮੈਨ ਸੀ ਉਹਨਾਂ ਨੇ ਡੌਗ ਨੂੰ ਕਿਉਂ ਮਾਰਿਆ ਸੀ। Because he bit one of them in the leg, not both, ਇੱਕ ਦੇ ਲੱਤ ਤੇ ਉਹਨੇ ਕੱਟ ਲਿਆ ਸੀਗਾ। ਆਪਸ਼ਨ B. What happened to the dog in the end, ਅੰਤ ਵਿੱਚ ਕੁੱਤੇ ਨਾਲ ਕੀ ਹੁੰਦਾ ਹੈ, ਕੀ ਹੋਇਆ ਸੀ। ਉਹਨੂੰ ਕ੍ਰੋਕੋਡਾਈਲ ਨੇ ਫੜ ਲਿਆ ਸੀ ਤੇ ਪਾਣੀ ਵਿੱਚ ਉਹਨੂੰ ਖਿੱਚ ਲਿਆ ਸੀ, ਮਾਰਤਾ ਸੀਗਾ, ਹਨਾ। ਸੋ ਆਪਸ਼ਨ A, crocodile caught and killed him. And last is, was Chena unkind to his dog, कि चेना अपने डॉग ਦੇ ਪ੍ਰਤੀ ਬਹੁਤ ਜ਼ਾਲਮ ਸੀ, unkind ਸੀ। It's yes, he was very unkind. ਮਤਲਬ ਕਿ ਕੋਈ ਸੋਚ ਵੀ ਕਿਵੇਂ ਸਕਦਾ ਹੈ ਕਿ ਤੁਸੀਂ ਇੱਕ ਆਪਣੇ ਘਰ ਦੇ ਇੱਕ ਪ੍ਰਾਣੀ ਨੂੰ ਜੋ ਤੁਹਾਡੇ ਲਈ ਇੰਨਾ ਫੇਥਫੁਲ ਹੈ ਉਹਨੂੰ ਤੁਸੀਂ ਛੱਡ ਗਏ, ਤੁਸੀਂ ਆਪਣੀ ਜਾਨ ਆਪਣੇ ਬੱਚਿਆਂ ਦੀ ਜਾਨ ਤੱਕ ਬਚਾ ਲਈ, ਬਟ ਉਹਦੀ ਤੁਹਾਨੂੰ ਧਿਆਨ ਹੀ ਨਹੀਂ ਆਇਆ ਕਿ ਤੁਸੀਂ ਉਹਨੂੰ ਵੀ ਬਚਾਉਣਾ ਹੈ। ਸੋ ਇਟਸ ਵੈਰੀ ਅਨਕਾਈਂਡ, ਇਹੋ ਜਿਹਾ ਨਹੀਂ ਹੋਣਾ ਚਾਹੀਦਾ ਇਨਸਾਨ ਨੂੰ। With this, ਸਾਡੇ ਅੱਜ ਦੇ MCQ ਸੋਲਵ ਹੋ ਗਏ ਨੇ। I hope ਤੁਹਾਨੂੰ ਸਟੋਰੀ ਵੀ ਚੰਗੀ ਤਰ੍ਹਾਂ ਸਮਝ ਲੱਗੀ ਹੋਏਗੀ ਤੇ MCQs ਤੁਸੀਂ ਮੇਰੇ ਆਨਸਰਸ ਬੋਲਣ ਤੋਂ ਪਹਿਲਾਂ ਹੀ ਸੋਲਵ ਕਰ ਲਏ ਹੋਣਗੇ। I shall meet you in another video. Till then, goodbye and have a nice